पांच तरीक नूं कहिंदे गोने आणे दे विच बब्बी लंघे आणी आ ते इंद्रजीत संघा कोरे वाली आ आप सब नूं सदा दित्ता जा दे रहे है जिथे खुला खाड़ा कहिंदे मान गोने आणे वाले दा बीत बलजीत दा ते नाल कहिंदे होर जोड़े करके नौजवान ते एमी बाउड़ रियल्ट आ गया है प्रदीप किथे है टहने टहने सच दस दे भी उधर की होया लाओ हुण चीमा जोधपुरा दा बंदा सांझा ही है जो होया दसन लग्या जो तू सच है दस दे तेरी किहड़ा किसे नाल लगदी जां कोई चक्कर ये वीडियो तुसीं अज नहीं कल तो इंटरनेट ते भी चैक कर सकते हैं भी कोई झूठ नहीं होना बाहर जाता है बाकी परमजीतपुरे वाले का पैर भी बाहर जाता और पूरी तरह बाहर है और नाल ही जिहड़ा जाफी है वो भी बाहर जाता है इस करके पॉइंट कॉमन है भाई एक गल सुन लो एक गल कल तुसीं कहो 365 वाले ने इदा करता उदा करता कल यूट्यूब ते पै जाना है जे गलत होया कह दो एक तारी जरूर मार दो एक तारी ये फैसले ते लई है एक ललकारा वो कैमरामैन दे लई जिहने हर एक मूवमेंट अपने कैमरे दे अख च बंद की है लै सेवका अज तेरा कैमरा चलाना सफल हो गया सेवक जिंदाबाद है अभी तो पहले ही कहने भी सेवक सफल है अज होर भी ला लो जिहड़ा कोई लाउणा टहने दादी अंग्रेजी अंग्रूजी चलाईदा एक भी ला दे एक सिरा है एक गल होर सुन लो हुण हर पॉइंट ते रौला ना पा लियो बई रीप्ले दिखाओ हुण कोई 365 ते रीप्ले नहीं दिखाया जाणा आ रीप्ले ने तीन मैचां दा टाइम खराब करता लोगों ने घरे भी जाना है बई रैफरी मेरी बेनती है एक पंजाबी च होर गल सुन लो जे किसी ने रैफरी मैच तो पहला बदलना 8 to 10 रैफरी आ बदल लो जे किसी नूं अगले मैच शुरू होने के ते डाउट आ पर बाद दे विच आ काम ना करियो हुण खुश हैं तुसीं चलो मैच शुरू करा दियो मेरे वीर लाओ मेरे पंजाबी वीरो मैच कहिंदे शुरू होण जा रहा है पहला वाला पॉइंट कहिंदे कॉमन हो गया ते गुरलाल इस वेले खेड मैदान दे विच कबड्डी पाउण दे लई वाधा होया है जदों गुरलाल कहिंदा कबड्डी पाई ते प्रोफेसर साहब ने बड़े माण दे नाल आख्या है कि बुरजां विचों बुरजों बुरज लाहौर दा लाला विचों लाल ते गुरलाल कनौर दा पर ये गंगा वाला गुरलाल छापे दे टूरनामेंट दा कहिंदे मोटरसाइकिल दा जेतू ते दूजे पासे कल्लां वाला अंबू नौजवान मेरे वीरे ते गुरलाल इस वेले पॉइंट लैके बाकी है परमजीतपुरे वाला ओ जेदा माले दे मेले दा दिलों सवाल आ रहा ललकारा मुंडा सारा मार दिओ लाओ बागी परमजीतपुरे वाला फौजी वाह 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 सोनी खेड कबड्डी दी वाह परमजीतपुरे वाले है यह जिले कपूरथले के परमजीतपुरे दविंदर काला सरी जा वसया है पक्के तौर पर कनेडा का वसनीक बन गया है लाओ गुरप्रीत सिंह गुरी ढलेर वाला मेरे वीर नाल कहिंदे झनेर पिंड पैंदा है महान कबड्डी खिलाड़ियों का नाल संदौड़ है लाओ कबड्डी कप की धुम पैगी माले वाले कबड्डी एक ललकारा सुन लाओ डांट झोड़ छपार वाला टूरनामेंट का लंडी दीप का दूजे पासे नौजवान ना झोट मेरे वीर उधर जफा इधर जफा जफे जफा हम एक गल कह वाली बनती है कि माले बच्चे बड़ा कहते इकट्ठ हो गया ते मेला बाबे की याद में होया पूरा अत हो गया पूरा अत हो गया है अत हो गया मेरे पंजाबी वीरो अज का जोड़ा मेला है पूरी दुनिया वेख रही कबड्डी 365.com ते अम्मू घल्लां वाला ते गुरलाल गंगा वाला गुरलाल गंगा ते जिले बठिंडे का मुंडा भज्जा जांदा भज्जा जांदा मेरे वीर डॉक्टर अमरीक वल्लों 100 रुपया जिहड़ा चीमे जोधपुर की टीम दे लई है जिहड़ी चीक मैच की स्टार्टिंग दे विच वजनी सी ओह हुण वज गई है मेरे वीर क्योंकि स्टार्टिंग दे विच इन्ना स्वाद नहीं आया दर्शकों नूं पर जिहड़ा स्वाद हुण आ रहा है आना स्वाद पंजाबियों नूं कोटी देख के चढ़ जांदा नशा जदों पावे धावी रेड़ मत्था टेक के लग जावे वधिया जफा ते दुनिया पैंदी नच मित्रों कबड्डी खेड पंजाबियों की मां एक गल 16 ने सच मित्रों
ਬਲਜੀਤ ਜਿੰਦ ਜਾਨ ਹੈ ਖੇਡ ਕਬੱਡੀ ਮੇਰੇ ਬਲਜੀਤ ਸੈਦੋਗੇ ਵਾਲਾ ਵੀ ਕਹਿੰਦੇ ਟਰਾਂਟੋ ਤੋਂ ਪੁੱਜਿਆ ਹੋਇਆ ਲੈ ਵੀ ਸੈਦੋ ਵਾਲਿਆ ਗੱਲ ਟਿਕਾਣੇ ਲੱਗੀ ਪਈ ਹੈ ਇਧਰ ਨੌਜਵਾਨ ਗੱਭਰੂ ਨੇ ਕਬੱਡੀ ਪਾਈ ਹੈ ਹੁਣ ਚੌਹ ਦੇ ਵਿੱਚੋਂ ਸੋਨਾ ਅੰਬੂ ਲੱਡੂ ਤੇ ਕਹਿੰਦੇ ਮੰਗਲ ਘੱਲਾ ਵਾਲਾ ਤੇ ਕਹਿੰਦੇ ਗੁਰੀ ਧਲੇਰ ਵਾਲਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੈ ਅਗਲਾ ਮੈਚ ਕੌਂਕੇ ਵਰਸਸ ਧਾਲੀਵਾਲ ਬੇਟ ਧਾਲੀਵਾਲ ਬੇਟ ਦਾ ਖੇਡਿਆ ਜਾਣਾ ਉਹ ਵੀ ਸਿਰੇ ਦਾ ਮੈਚ ਖੇਡਿਆ ਜਾਣਾ ਲੈ ਵੀ ਮਾਲੇ ਵਾਲਿਓ ਤੁਸੀਂ ਲਿਆ ਅਸਲੀ ਸਵਾਦ ਕਬੱਡੀ ਦਾ ਜੇ ਇੱਥੇ ਪਹਿਲੇ ਰਾਉਂਡ ਦਾ ਲਾਸਟ ਮੈਚ ਹੁੰਦਾ ਨਾ ਕਿਸੇ ਨੇ ਨਹੀਂ ਸੀ ਦੇਖਣਾ ਆਹ ਹੁਣ ਸਾਰੇ ਮੈਚ ਵੇਖ ਕੇ ਜਾਣਗੇ ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਮੈਚ ਥੋੜੇ ਰਹਿ ਗਏ ਸਵਾਦ ਲੈਣਾ ਉਹ ਫੌਜੀ ਤੇ ਦੂਜੇ ਪਾਸੇ ਬਾਕੀ ਬਾਕੀ ਤੇ ਫੌਜੀ ਓ ਵਾਹ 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 ਸੋਹਣੀ ਖੇਡ ਕਬੱਡੀ ਦੀ ਰਫਤਾਰ ਜੋ ਯਾਰੋ ਗੱਡੀ ਦੀ ਵਾਹ ਸੋਹਣੀ ਖੇਡ ਕਬੱਡੀ ਦੀ ਜੇ ਤਾਂ ਕਮੇਟੀ ਵਾਲੇ ਖੁਸ਼ ਹੈ ਤੇ ਇੱਕ ਆਪ ਇਕੱਲੇ ਕਮੇਟੀ ਵਾਲੇ ਤਾੜੀ ਦੇਣ ਕਮੇਟੀ ਵਾਲੇ ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ ਇੱਧਰ ਕਹਿੰਦੇ ਗੁਰਲਾਲ ਨੇ ਕਬੱਡੀ ਪਾਈ ਹੈ ਲਓ ਚਾਰ ਜਾਫੀ ਕਹਿੰਦੇ ਘੱਲ ਕਲਾਂ ਦੇ ਮਹਾਨ ਕਬੱਡੀ ਖਿਡਾਰੀਆਂ ਦਾ ਪਿੰਡ ਹੈ ਤੇ ਉਧਰ ਗੁਰਲਾਲ ਇਹ ਹੈ ਨੌਜਵਾਨ ਗੰਗਾ ਵਾਲਾ ਨੱਟ ਝੋਟ ਛਪਾਰ ਵਾਲਾ ਕਿ ਚੱਲ ਨੀ ਦਲੀਪੋ ਮੇਲਾ ਲੱਗਿਆ ਛਪਾਰ ਦਾ ਮਿੰਨੀ ਵਾਲਾ ਭਾਈ ਤੈਨੂੰ ਬਾਜਾ ਪਿਆ ਮਾਰਦਾ ਮਿੰਨੀ ਵਾਲਾ ਭਾਈ ਤੈਨੂੰ ਬਾਜਾ ਪਿਆ ਮਾਰਦਾ ਇਹ ਕਹਿੰਦੇ ਲੋਕ ਬੋਲੀਆਂ ਦੇ ਵਿੱਚ ਗੱਲਾਂ ਹੋਈਆਂ ਜਦੋਂ ਛਪਾਰ ਦਾ ਮੇਲਾ ਲੱਗਦਾ ਸੀ ਅੱਜ ਵੀ ਰੌਣਕ ਬੜੀ ਹੈ ਪਰ ਪਹਿਲੇ ਸਮਿਆਂ ਦੇ ਵਿੱਚ ਕਹਿੰਦੇ ਛਪਾਰ ਦੇ ਮੇਲੇ ਦੀ ਰੌਣਕ ਜਿਹੜੀ ਉਹ ਵੇਖਣ ਯੋਗ ਸੀ ਆਓ ਵੇਖਦਾ ਇਹ ਹੈ ਛਪਾਰ ਵਾਲਾ ਨਾਟ ਝੋਟ ਮੇਰੇ ਵੀਰੋ ਉਹ ਇਕੱਠ ਮੇਰੇ ਪੰਜਾਬੀ ਵੀਰੋ ਜਿੰਨਾ ਸਵੇਰੇ ਸੀ ਓਨਾ ਹੀ ਇਕੱਠ ਹੋਣਾ ਸਵਾਦ ਆਇਆ ਕਿ ਨਹੀਂ ਮਾਲੇ ਦੇ ਟੂਰਨਾਮੈਂਟ ਦਾ ਇੱਕ ਲਲਕਾਰਾ ਮਾਰ ਕੇ ਦੱਸ ਦਿਓ ਬਹੁਤ ਸਵਾਦ ਵਧੀਆ ਪਿਆ ਮੇਰੇ ਵੀਰੋ ਇਹ ਹੈ ਮੰਗਲ ਤੇ ਕਹਿੰਦੇ ਗੁਰੀ ਧਲੇਰ ਵਾਲਾ ਆਓ ਸਾਡਾ ਮੁੰਡਾ ਹਵਾ ਹਵਾਈ ਬਣਿਆ ਮੇਰੇ ਵੀਰੋ ਇਹ ਹੈ ਗੁਰੀ ਧਲੇਰ ਦੀ ਖਿਡਾਰੀ ਚ ਕਹਿੰਦੇ ਅੰਨੀ ਜਾਨ ਹੈ ਮੇਰੇ ਵੀਰੋ ਇਹ ਨੱਟ ਝੋਟ ਇਹਦਾ ਕਹਿੰਦੇ ਸਰੀਰ ਵੀ ਕਾਕੇ ਕਾਰੀ ਸਾਰੀ ਵਰਗਾ ਮੇਰੇ ਪੰਜਾਬੀ ਵੀਰੋ ਇਹ ਹੈ ਨਾਟ ਝੋਟ ਛਪਾਰ ਵਾਲਾ ਅਹਿਮਦਗੜ੍ਹ ਦੇ ਲਾਗੇ ਕਹਿੰਦੇ ਛਪਾਰ ਪਿੰਡ ਹੈ ਇਸ ਨੌਜਵਾਨ ਦਾ ਤੇ ਕਾਕਾ ਲੋਧੀ ਕੱਪ ਵਾਲਾ ਜੱਫਾ ਨਹੀਂ ਲਾ ਸਕਿਆ ਤੇ ਪੁਆਇੰਟ ਧਾਵੀ ਦਾ ਪੁਆਇੰਟ ਨਾਟ ਝੋਟ ਦੇ ਹਿੱਸੇ ਜਾ ਜੁੜਿਆ ਲਓ ਪੁਆਇੰਟ ਜੀ ਕਹਿੰਦੇ ਨਟ ਝੋਟ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਗੁਰਲਾਲ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਉਧਰ ਚਾਰ ਜਾਫੀ ਅੰਬੂ ਘੱਲਾਂ ਵਾਲਾ ਲਾਡੀ ਸ਼ੋਸ਼ਣ ਵਾਲੇ ਵੱਲੋਂ 100 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ ਮੇਰੇ ਵੀਰੋ ਸੋਨਾ ਹੈ ਨਾਲ ਕਹਿੰਦੇ ਮੰਗਲ ਤੇ ਲੱਡੂ ਚਾਰ ਜਾਫੀਆਂ ਦੀ ਘੁੰਮਦੀ ਹੋਈ ਚੈਨ ਆਓ ਵੇਖੋ ਨੌਜਵਾਨ ਇਸ ਵੇਲੇ ਅੰਬੂ ਹੈ ਉਹ ਵੇਖ ਲੈਣੀ ਬੱਲੇ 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 ਫੈਸਲਾ ਹੋ ਗਿਆ ਪੁਆਇੰਟ ਗੁਰਲਾਲ ਮੈਚ ਸਮਾਪਤ ਮੇਰੇ ਪੰਜਾਬੀ ਵੀਰੋ ਲਓ ਵੀ ਦਰਸ਼ਕ ਵੀਰੋ ਰਿਜ਼ਲਟ ਸੁਣ ਲਿਓ ਘੱਲਾ ਦੇ ਪੁਆਇੰਟ ਨੇ 10 ਤੇ ਚੀਮਾ ਯੋਗਪੁਰ ਦੇ ਪੁਆਇੰਟ ਨੇ 12.5 ਹੁਣ ਦਰਸ਼ਕ ਵੀਰੋ ਜੇ ਮੈਚ ਵਧੀਆ ਲੱਗੇ ਇੱਕ ਤਾੜੀ ਮਾਰ ਕੇ ਦੱਸ ਦਿਓ ਲੱਖਾ ਕਹਿੰਦਾ ਵੀ ਦੋਨੋਂ ਟੀਮਾਂ ਨੂੰ ਸਨਮਾਨ ਕੀਤਾ ਜਾਣਾ ਟੂਰਨਾਮੈਂਟ ਪ੍ਰਬੰਧਕ ਕਮੇਟੀ ਨੂੰ ਕਮੇਟੀ ਵੱਲੋਂ ਬਾਬਾ ਹੀਰਾ ਦਾਸ ਜੀ ਟੂਰਨਾਮੈਂਟ ਕਮੇਟੀ ਵੱਲੋਂ ਕਿਉਂਕਿ ਇਹਨਾਂ ਨੇ ਫੈਸਲਾ ਮੰਨਿਆ ਲੈ ਵੀ ਲੱਖਿਆ ਸਾਰਿਆਂ ਦਾ ਧੰਨਵਾਦ ਹੈ ਪਲੇਅਰਾਂ ਦਾ ਵੀ ਆਓ ਫਿਰ ਮਾਲਵੇ ਦੁਆਬੇ ਦਾ ਮੈਚ ਮਿੱਤਰੋ ਵੀ ਫਸ ਗਈਆਂ ਕੁੰਡੀਆਂ ਬਾਹਰ ਬੈਠੇ ਲੋਕੀ ਇਹੋ ਗੱਲਾਂ ਕਰਦੇ ਵੀ ਟੀਮਾਂ ਦੋਨੋਂ ਚੰਗੀਆਂ ਕੌਣ ਖਿੱਚੋ ਗੇਟੇ ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ ਜਿਹਦਿਆਂ ਪੱਟਾਂ ਦੇ ਵਿੱਚ ਜੋਰ ਮਿੱਤਰੋ ਵੀ ਉਹ ਫੋੜ ਲੈ ਜੂ ਜਿੱਤ ਕੇ ਜਿਹਦਿਆਂ ਪੱਟਾਂ ਦੇ ਵਿੱਚ ਜੋਰ ਮਿੱਤਰੋ ਫੋੜ ਲੈ ਜੂ ਜਿੱਤ ਕੇ ਸਨਮਾਨ ਦੋਨੋਂ ਟੀਮਾਂ ਲੈ ਜਾਣ ਧਾਲੀਵਾਲ ਵੇਟ ਨੂੰ ਮਾਰੀ ਆਵਾਜ਼ ਕਰਾ ਧਾਲੀਵਾਲ ਵੇਟ ਵੀ ਆ ਜਾਂਦੀ ਹੈ ਜੀ ਉਸ ਤੋਂ ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰ ਰਹਿਣ ਉਸ ਤੋਂ ਅਗਲਾ ਮੈਚ ਬੇਨੜਾ ਤੇ ਦਿੜਬਾ ਵਕੀਲਾਂ ਵਾਲਾ ਤੇ ਤਲਵੰਡੀ ਭਾਈ ਇਹਨਾਂ ਟੀਮਾਂ ਦੇ ਦਰਮਿਆਨ ਅਗਲੇ ਮੈਚ ਜਿਹੜੇ ਸ਼ੁਰੂ ਕਰਵਾ ਦਿੱਤੇ ਜਾਣ ਸਮੇਂ ਦੇ ਨਾਲ ਹੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਆਉਣ ਵਾਲੇ ਮੇਲੇ ਵੀ ਨੋਟ ਕਰ ਲਓ 2 ਤਰੀਕ ਕਰਾਲੀ ਦੇ ਮੇਲੇ ਦੀ ਹੈ ਤੇ ਕਹਿੰਦੇ 5 ਗੋਨਿਆਂ ਨੇ ਦੇ ਵਿੱਚ ਵੇਟਰ ਪਾਣੀ ਲੈ ਕੇ ਨਹੀਂ ਆਏ ਬੇਨਤੀ ਹੈ ਵੇਟਰਾਂ ਨੂੰ ਬੇਨਤੀ ਹੈ ਵੀ ਪਾਣੀ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦਾ ਕਰ ਦਿਓ ਪਾਣੀ ਬੜੀ ਮਿਹਰਬਾਨੀ ਹੋਵੇਗੀ 6 ਤਰੀਕ ਮਹਿਮੂਦਪੁਰੇ ਦੀ ਬਿੱਟੂ ਭੋਲੇ ਵਾਲੀਆਂ ਸੱਦਾ ਦੇ ਰਿਹਾ 7 ਤਰੀਕ ਨੂੰ ਕਹਿੰਦੇ ਪੂਨੀਆਂ ਰੇੜਵਾਂ ਦੇ ਵਿੱਚ ਰੌਣਕਾਂ ਲੱਗਣਗੀਆਂ ਤੇ 9 ਤਰੀਕ ਨੂੰ ਡੇੜਕੇ ਦੇ ਵਿੱਚ ਮੇਰੇ ਪੰਜਾਬੀ ਵੀਰੋ ਮੈਚ ਕਰਵਾਏ ਜਾਣਗੇ 16 ਤਰੀਕ ਰਾਏਕੋਟ ਦੀ 18 ਤਰੀਕ ਨੂੰ ਸ਼ੇਖ ਅਦਾਲਤ ਦੇ ਵਿੱਚ ਮੈਚ ਹੋਣਗੇ 21 ਤਰੀਕ ਨੂੰ ਕਹਿੰਦੇ ਲਾਂਗੜੀਆਂ ਦੇ ਵਿੱਚ
ਤੇ 23 ਤਰੀਕ ਨੂੰ ਚੜਕ ਦੇ ਵਿੱਚ ਮੇਰੇ ਵੀਰੋ ਇਸੇ ਤਰ੍ਹਾਂ ਜਿਹੜੇ ਮੈਚ ਹੋਣਗੇ ਤੇ ਜਿਹੜੀ ਕਹਿੰਦੇ 4 ਜਨਵਰੀ ਹੈ ਉਹ ਸਰਬਾ ਸਾਡਾ ਬੈਲਜੀਅਮ ਵਾਲਾ ਫਰਵਾਹੀ ਵਾਲਾ ਆਪ ਸਭ ਨੂੰ ਸੱਦਾ ਦੇ ਰਿਹਾ ਹੈ ਮੋਟਰਸਾਈਕਲ ਦਿੱਤੇ ਜਾਣਗੇ ਫਰਵਾਹੀ ਦੇ ਟੂਰਨਾਮੈਂਟ ਤੇ 10 ਤਰੀਕ ਹੈ ਜਿਹੜੀ ਕੋਟਲੇ ਮੇਹਰ ਸਿੰਘ ਵਾਲੇ ਦੇ ਕਬੱਡੀ ਕੱਪ ਦੀ 11 ਜਨਵਰੀ ਬਿੱਲੇ ਦੇ ਵਿੱਚ ਰੌਣਕਾਂ ਲੱਗਣਗੀਆਂ ਤੇ 10:30-11 ਦਾ ਹੀ ਮੈਚ ਹੋਣਾ ਜੀ ਆਹ ਮੈਚ ਕਿੰਨਾ ਕਿ ਤਗੜਾ ਹੋ ਲਲਕਾਰਾ ਮਾਰ ਕੇ ਦੱਸੋ ਜਿੱਡਾ ਮੈਚ ਹੈ ਉਡਾ ਲਲਕਾਰਾ ਨਹੀਂ ਵੱਜਿਆ ਮੇਰੇ ਵੀਰੋ ਉਹ ਟਰੱਕਾਂ ਵਾਲਿਓ ਤੁਸੀਂ ਠੀਕ ਬੈਠੇ ਹੋ ਤਾੜੀ ਮਾਰ ਦਿਓ ਯਾਰ ਔਖੇ ਖੜੇ ਆ ਪੁੱਠੇ ਹੱਥ ਮਾਰਦੇ ਆ ਅਮਰੇ 15 ਦਾ ਕਰੋ ਬਈ 15.5 ਦਾ ਇਹ ਤਾਂ ਖੁਸ਼ੀ ਪਹਿਲੇ ਹੀ ਕਹਿੰਦਾ 15 ਲੈਣੀਆਂ ਰੇਡਾਂ ਤੇ ਕਿਹੋ ਜੀ ਗੱਲ ਬਣਦੀ ਹੈ ਲੈ ਵੀ ਲੱਖੇ ਕਿੰਨੀਆਂ ਕਿੰਨੀਆਂ 15, 15, 15.5, 15, 16 ਇਦਾਂ ਆਓ 15.5, 16 ਠੀਕ ਹੈ ਜੀ ਸੁਣ ਗਿਆ ਪਾਣੀ ਵਾਲਾ ਮੇਰਾ ਵੀਰ ਗਰਾਊਂਡ ਦੇ ਵਿੱਚ ਪਾਣੀ ਜ਼ਰੂਰ ਪੁੱਜਦਾ ਕਰਦੇ ਜਿਹਨਾਂ ਦੀ ਡਿਊਟੀ ਹੈ ਜੇ ਮੈਚ ਬਈ ਪਾਣੀ ਕਿਸੇ ਨੂੰ ਕੋਈ ਡਾਊਟ ਹੈ ਗੱਲ ਕਹਿਣੀ ਤਾਂ ਬਣਦੀ ਨਹੀਂ ਕੋਈ ਤੁਕ ਤਾਂ ਬਣਦੀ ਨਹੀਂ ਜੋ ਗੱਲ ਬੋਲਣ ਲੱਗਿਆ ਵੀ ਜੇ ਕਿਸੇ ਨੂੰ ਕੋਈ ਡਾਊਟ ਹੈ ਤਾਂ ਰੈਫਰੀ ਚੇਂਜ ਕਰ ਲਓ ਬਾਅਦ ਦੇ ਵਿੱਚ ਨਾ ਆਖਿਓ ਵੀ ਇੱਧਰ ਪੁਆਇੰਟ ਹੋ ਗਿਆ ਇੱਧਰ ਹੋ ਗਿਆ ਪਲੀਜ਼ ਦੀਪਾ ਜੈਲਦਾਰ ਵੀ ਪੁੱਜਿਆ ਹੋਇਆ ਕਲਾਕਾਰ ਉਹਦਾ ਵੀ ਧੰਨਵਾਦ ਹੈ ਉਹਦਾ ਸਨਮਾਨ ਗੀਤ ਵੀ ਲਵਾਵਾਂਗੇ ਯਾਰ ਇਹਦਾ ਸਵਾਦ ਨਹੀਂ ਆਉਣਾ ਆਹ ਰਾਉਂਡ ਤੋਂ ਅਗਲੇ ਆਹ ਮੈਚ ਤੋਂ ਬਾਅਦ ਕਰਾ ਦਿੰਦੇ ਹਾਂ ਉਧਰ ਪਿੱਥੋ ਵਾਲਾ ਵੀ ਕਹਿੰਦੇ ਆਨੰਦ ਮਾਰ ਰਿਹਾ ਹੈ ਨਾਲ ਤਾਰਾ ਪ੍ਰਧਾਨ ਹੈ 13 ਫਰਵਰੀ ਨੂੰ ਕਹਿੰਦੇ ਸਿੱਧਵਾਂ ਦਾ ਕੱਪ ਹੈ ਔਰ ਰਣਜੀਤ ਬਾਵੇ ਦਾ ਖੁੱਲਾ ਅਖਾੜਾ ਲੱਗਣਾ ਮੇਰੀ ਵੀਰੋ ਮੂਵ ਸਪਰੇ ਖੇਡ ਮੈਦਾਨ ਦੇ ਵਿੱਚ ਪੁੱਜਦੀ ਕਰ ਦਿੱਤੀ ਜਾਵੇ ਮੂਵ ਸਪਰੇ ਧਾਲੀਵਾਲ ਬੇਟ ਪਿੰਡ ਕਹਿੰਦੇ ਮੱਖਣ ਧਾਲੀਵਾਲ ਬੇਟ ਦਾ ਪਿੰਡ ਹੈ ਜਿਸ ਸ਼ਖਸੀਅਤ ਦੀ ਕਬੱਡੀ ਨੂੰ ਬਹੁਤ ਵੱਡੀ ਦੇਣ ਹੈ ਔਰ ਦੂਸਰੇ ਪਾਸੇ ਕਹਿੰਦੇ ਕਿਉਂਕਿ ਕਲਾ ਹੈ ਬੀਤ ਬਲਜੀਤ ਦਾ ਪਿੰਡ ਹੈ ਕਿ ਰੱਬ ਆਪੇ ਤਖਤ ਬਿਠਾ ਦਿੰਦਾ ਬੰਦਾ ਹੋਵੇ ਨਾ ਵਿਨੀਤ ਕੁੜੇ ਮੈਂ ਤਾਜ ਬਣਾਤਾ ਤੇਰੇ ਲਈ ਵੇਚ ਦਿੱਤੇ ਸਭ ਗੀਤ ਕੁੜੇ ਉਸ ਨੌਜਵਾਨ ਨੇ ਵੀ ਵੱਖਰਾ ਹੀ ਨਾਂ ਬਣਾਇਆ ਹੈ ਗੀਤਕਾਰੀ ਦੀ ਦੁਨੀਆਂ ਦੇ ਵਿੱਚ ਤੇ ਗਾਇਕੀ ਦੀ ਦੁਨੀਆਂ ਦੇ ਵਿੱਚ ਤੇ ਕੌਂਕਿਆਂ ਨੂੰ ਕਹਿੰਦੇ ਕਬੱਡੀ ਦੀ ਨਰਸਰੀ ਦੇ ਤੌਰ ਤੇ ਦੁਨੀਆਂ ਜਾਣਦੀ ਹੈ ਹੈਲੋ ਹੈਲੋ ਮੂਵ ਸਪਰੇ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦੀ ਪਹੁੰਚ ਜਾਣ ਮੂਵ ਸਪਰੇ ਉਧਰ ਸੁੱਖਾ ਕੋ ਕਿਸ਼ੋਰ ਵਾਲਾ ਉਹ ਵੀ ਕਹਿੰਦੇ ਚੇਚੇ ਤੌਰ ਤੇ ਪੁੱਜਿਆ ਹੋਇਆ ਹੈ ਆਪਣੇ ਚੰਡੇ ਹੋਏ ਪੱਠੇ ਨੰਨੀ ਗੋਪਾਲਪੁਰੀਏ ਨੂੰ ਲੈ ਕੇ ਧਾਲੀਵਾਲ ਵੇੜ ਦੀ ਟੀਮ ਨੂੰ ਲੈ ਕੇ ਪੁੱਜਿਆ ਹੋਇਆ ਹੈ ਯਾਰੀ ਹੈ ਔਗਣਾ ਵਾਲੇ ਕਮਿੱਕਰ ਦੇ ਨਾਲ ਔਰ ਸਿਰੇ ਦਾ ਮੈਚ ਮੇਰੇ ਵੀਰੇ ਲੰਗਰ 10:30 ਵਜੇ ਤੱਕ ਚੱਲੇਗਾ 10:30 ਵਜੇ ਤੱਕ ਲੰਗਰ ਜਿਹਨਾਂ ਨੂੰ ਜ਼ਰੂਰਤ ਹੈ ਪਰ ਹੁਣ ਇੱਕ ਗੱਲ ਕਹਾਂ ਇਹਨਾਂ ਨੇ ਇੱਥੋਂ ਹੀ ਭੁੱਖ ਮਾਰ ਲੈਣੀ ਹੈ ਮੈਚ ਚੱਲੀ ਜਾਣ ਮੂਵ ਤੇ ਪਹੁੰਚਦੀ ਕਰ ਦਿਓ ਜੀ ਮੂਵ ਸਪਰੇ ਪਲੀਜ਼ ਬਹੁਤ ਤਕੜਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਮੇਰੇ ਵੀਰੋ ਕੌਂਕੇ ਕਲਾ ਕਹਿੰਦੇ ਖੁਸ਼ੀ ਜਿਹੜਾ ਦਿੜਬੇ ਵਾਲਾ ਹੈ ਉਹ ਇਸ ਸਾਲ ਦੇ ਕੈਨੇਡਾ ਦੇ ਪੂਰੇ ਅੰਟਾਰੀਓ ਦੇ ਸੀਜ਼ਨ ਦਾ ਪੂਰੇ ਬ੍ਰਿਟਿਸ਼ ਕੋਲੰਬੀਆ ਦੇ ਸੀਜ਼ਨ ਦਾ ਕੈਨੇਡਾ ਦਾ ਪਹਿਲੇ ਨੰਬਰ ਦਾ ਜਾਫੀ ਜਿਹੜਾ ਹੈ ਉਹ ਖੁਸ਼ੀ ਦਿੜਬੇ ਵਾਲਾ ਰਿਹਾ ਮੇਰੇ ਵੀਰੋ ਇੱਕ ਤਾੜੀ ਮਾਰ ਦਿਓ ਦਰਸ਼ਕ ਵੀਰੋ ਪੂਰੇ ਟਰਾਂਟੋ ਦਾ ਪੂਰੇ ਵੈਨਕੋਵਰ ਦਾ ਕਹਿੰਦੇ ਖੁਸ਼ੀ ਪਹਿਲੇ ਨੰਬਰ ਦਾ ਰੇਡਰ ਰਿਹਾ ਸੰਦੀਪ ਲੋਧਰ ਵੈਨਕੋਵਰ ਦੇ ਵਿੱਚ ਪਹਿਲੇ ਨੰਬਰ ਤੇ ਹੈ ਤੇ ਟਰਾਂਟੋ ਦੇ ਵਿੱਚ ਸੁਲਤਾਨ ਬਤੌਰ ਧਾਵੀ ਪਹਿਲੇ ਨੰਬਰ ਤੇ ਹੈ ਤੇ 25ਵੇਂ ਕੈਨੇਡਾ ਕੱਪ ਤੇ ਗੁਰਪ੍ਰੀਤ ਬੁਰਜਾਰੀ ਵਾਲਾ ਤੇ ਜਲਾਲਪੁਰੀਆ ਪਾਲਾ ਕਹਿੰਦੇ ਦੋਨੋਂ ਬੈਸਟ ਰਹੇ ਹੈ ਲਓ ਅੱਜ ਕਿਹੜਾ ਬੈਸਟ ਬਣਦਾ ਹੈ ਫੋਰ ਟਰੈਕਟਰ ਕੌਣ ਜਿੱਤਦਾ ਲੈ ਵੀ ਜਲਾਲ ਵਾਲਾ ਕਰੀ ਗੱਲ ਇਸ ਮੈਚ ਦੀ ਲਓ ਰਾਓ ਵਾਲੀ ਹੈ ਸ਼ੇਰਾ ਕਹਿੰਦੇ ਪਹਿਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਸ਼ੇਰ ਵਰਗਾ ਗੱਭਰੂ ਹੈ ਪੂਰਾ ਨਾਂ ਅਭਜਿੰਦਰ ਸਿੰਘ ਮੈਂ ਵੀ ਪੁੱਛਿਆ ਕਿਉਂ ਕਹਿੰਦੇ ਹੈ ਕਹਿੰਦਾ ਜਦੋਂ ਮੈਂ ਸਕੂਲ ਦੇ ਵਿੱਚ ਪੜ੍ਹਦਾ ਸੀ ਤੇ ਸਾਰੇ ਜਿਹੜੇ ਮੇਰੇ ਨਾਲ ਦੇ ਸਾਥੀ ਸੀ ਉਹ ਮੈਨੂੰ ਸ਼ੇਰਾ ਸ਼ੇਰਾ ਕਹਿੰਦੇ ਸਨ ਤਾਂ ਕਰਕੇ ਜਿਹੜਾ ਮੇਰਾ ਨਾਂ ਹੈ ਉਹ ਸ਼ੇਰਾ ਪੂਰਾ ਪੱਕ ਗਿਆ ਉਹ ਤਾਂ ਨਾਂ ਮੇਰਾ ਅਭਜਿੰਦਰ ਸਿੰਘ ਹੈ ਲਓ ਵੇਖੋ ਖੇਡ ਮੈਦਾਨ ਦੇ ਵਿੱਚ ਕਹਿੰਦੇ ਸ਼ੇਰਾ ਰਾਓ ਵਾਲੀ ਆ ਸਿੱਧਵਾਂ ਵਾਲੇ ਚੈਨੇ ਦਾ ਚੰਡਿਆ ਸਿੱਧਵਾਂ ਬੇਟ ਇਲਾਕੇ ਦਾ ਇਹ ਨੌਜਵਾਨ ਮਹਾਨ ਕਬੱਡੀ ਖਿਡਾਰੀ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਹ ਖਿਡਾਰੀ ਦੀ ਇਹ ਕਹਿੰਦੇ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਗੱਲਾਂ ਆਉਂਦੀਆਂ ਮੇਰੇ ਕਹਿੰਦੇ ਮੁੰਡੇ ਦੇ ਵਿੱਚ ਝੋਟੇ ਜਿੰਨੀ ਜਾਨ ਹੈ ਮੱਛਰ ਸਿੰਘ ਨੂੰ ਮਾਣ ਹੈ ਆਪਣੇ ਪੁੱਤਰ ਤੇ ਘੁੱਗਸ਼ੋਰ ਵਾਲੇ ਸੁੱਖ ਆਪਣੇ ਮਾਣ ਹੈ ਚੰਡੇ ਉੱਚੇ ਪੱਠੇ ਤੇ ਇਹ ਹੈ ਨੰਨੀ ਗੋਪਾਲਪੁਰੀਆ ਮੇਰੇ ਪੰਜਾਬੀ ਵੀਰੋ ਇਹ ਗੱਭਰੂ ਸ਼ਕੀਨ ਹੈ ਬੱਖਰੀ ਜੀ ਤੋੜ ਦਾ
ਕਰਦਾ ਏ ਮਾਣ ਕਹਿੰਦੇ ਸੁੱਖਾ ਘੁੱਗ ਛੋੜਦਾ ਲੱਗੇ ਨਾ ਅੰਦਾਜ਼ਾ ਲੋਕੋ ਨੰਨੀ ਦੇ ਉਜੋਰ ਦਾ ਲੱਗੇ ਨਾ ਅੰਦਾਜ਼ਾ ਲੋਕੋ ਨੰਨੀ ਦੇ ਉਜੋਰ ਦਾ ਵਾਕਈ ਕੋਈ ਅੰਦਾਜ਼ਾ ਨਹੀਂ ਲਾ ਸਕਦਾ ਨੰਨੀ ਦੇ ਜੋਰ ਦਾ ਮੇਰੇ ਵੀਰਿਓ ਇੱਕ ਪਾਸੇ ਅਮਨਾ ਕੌਕਿਆਂ ਵਾਲਾ ਤੇ ਦੂਜੇ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ ਉਹ ਜਿਹੜਾ ਗੱਲ ਬਣ ਗਈ ਤਾਂ ਲਲਕਾਰਾ ਮਾਰ ਦਿਓ ਆਦ ਆ ਪਿਆ ਮੇਰੇ ਵੀਰਿਓ ਟੋਰਾਂਟੋ ਦੇ ਵਿੱਚ ਕਹਿੰਦੇ ਇੱਕੋ ਕਲੱਬ ਦੇ ਲਈ ਖੇਡਿਆ ਅੰਟਾਰੀਓ ਖਾਲਸਾ ਦਰਬਾਰ ਨੇ ਤੇ ਜਸੋਲ ਨੂੰ ਪ੍ਰਧਾਨਗੀ ਮਿਲੀ ਹੈ ਮੁਬਾਰਕਬਾਦ ਆ ਜਸਵਿੰਦਰ ਸ਼ੋਕਰ ਉਹਨਾਂ ਨੂੰ ਆਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਗੱਗੂ ਦੌਦਰ ਵਾਲਾ ਗੁਰਪ੍ਰੀਤ ਸਿੰਘ ਰਾਣੇ ਉਹਨਾਂ ਦਾ ਵੱਡਾ ਨਾਮ ਆ ਤੇ ਦੁੱਗਾ ਵਾਲਾ ਖੁਸ਼ੀ ਖੇਡ ਮੈਦਾਨ ਦੇ ਵਿੱਚ ਪ੍ਰਿੰਸ ਆਫ ਕਬੱਡੀ ਘੋੜਿਆਂ ਦਾ ਸ਼ੌਕੀ ਲਾ ਤਕੜਾ ਜੱਫਾ ਇਹ ਖੁਸ਼ੀ ਦੁੱਗਿਆਂ ਵਾਲੇ ਦਾ ਕਹਿੰਦੇ ਘੈਂਟ ਸੁਣੀ ਦਾ ਲਲਕਾਰਾ ਗੱਭਰੂ ਗਾਡਰ ਵਰਗੇ ਦਾ ਹੱਥ ਕਿਲੋ ਕਿਲੋ ਦਾ ਭਾਰਾ ਗੱਭਰੂ ਗਾਡਰ ਵਰਗੇ ਦਾ ਹੱਥ ਕਿਲੋ ਕਿਲੋ ਦਾ ਮੇਰੇ ਵੀਰ ਆਹ ਬਲਵਾਨ ਸਿੰਘ ਬਾਨਾ ਕਬੱਡੀ ਦਾ ਤੋਹਫਾ ਛੋਟੀ ਤੇ ਮੱਲਾਂ ਨੇ ਉਹ ਵੱਡੀਆਂ ਧਾਲੀਵਾਲ ਬੇੜ ਦਾ ਬਾਨਾ ਪਾਉਂਦਾ ਵੱਧ ਵੱਧ ਕੇ ਕਬੱਡੀਆਂ ਕੋਟ ਕਲਾਂ ਦੇ ਕਹਿੰਦੇ ਅਮਨ ਟਵਾਣੇ ਨੂੰ ਕਾਲੇ ਬੱਕਰੇ ਦੇ ਰਾਜੇ ਧਾਮੀ ਨੂੰ ਹੈਰੀ ਭੰਗੋ ਉਹਨਾਂ ਨੂੰ ਕਹਿੰਦੇ ਮਾਣ ਇਸ ਨੌਜਵਾਨ ਤੇ ਸੈਂਟਰ ਵੈਲੀ ਦੀ ਟੀਮ ਦੇ ਲਈ ਬਿੱਟੂ ਗਹਿਰਾ ਵਾਲੇ ਦੀ ਟੀਮ ਦੇ ਲਈ ਖੇਡਦਾ ਹੈ ਅਮਰੀਕਾ ਦੇ ਖਾਨਾ ਵਿੱਚ ਲਓ ਸ਼ੇਰਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਲਓ ਇੱਕ ਪਾਸੇ ਖੁਸ਼ੀ ਤੇ ਦੂਜੇ ਪਾਸੇ ਸ਼ੇਰਾ ਵਾਹ ਓਏ ਸ਼ੇਰਾ ਇਹ ਹੈ ਸ਼ੇਰਾ ਰਾਹੂ ਵਾਲੀ ਆ ਮੇਰੇ ਵੀਰਿਓ ਉਧਰ ਕੌਕਿਆਂ ਵਾਲਾ ਆਵਣਾ ਤਿਆਰ ਹੈ ਦੋਨੇ ਪਾਸਿਆਂ ਤੋਂ ਕਹਿੰਦੇ ਇੱਕ ਇੱਕ ਜੱਫਾ ਲੱਗਿਆ ਹੋਇਆ ਤੇ ਆਉਣ ਵਾਲੇ ਮੈਚ ਦੇ ਵਿੱਚ ਦੇਖਦਾ ਵੀ ਕਿੰਨੇ ਕਿੰਨੇ ਜੱਫੇ ਲੱਗਦੇ ਆ ਜਦ ਮੈਚ ਦੀ ਸਮਾਪਤੀ ਹੋਵੇਗੀ ਲੈ ਵੀ ਲੱਖਿਆ ਮੁਬਾਰਕਬਾਦ ਹੈ ਟੂਰਨਾਮੈਂਟ ਪ੍ਰਬੰਧਕ ਕਮੇਟੀ ਨੂੰ ਬਾਬਾ ਹੀਰਾ ਦਾਸ ਜੀ ਦੀ ਯਾਦ ਹੈ ਤੇ ਗੋਪਾਲ ਪ੍ਰਿਆ ਨੰਨੀ ਕਹਿੰਦੇ ਪਠਾਨਕੋਟ ਰੋਡ ਤੇ ਪਿੰਡ ਆ ਜਲੰਧਰ ਤੋਂ ਜਦੋਂ ਪਠਾਨਕੋਟ ਨੂੰ ਜਾਈਦਾ ਮੇਰੇ ਵੀਰੋ ਇਸ ਨੌਜਵਾਨ ਦਾ ਮੇਨ ਰੋਡ ਤੇ ਪਿੰਡ ਪੈਂਦਾ ਇੱਕ ਪਾਸੇ ਕੌਕਿਆਂ ਦਾ ਹਮਰਾ ਤੇ ਦੂਜੇ ਪਾਸੇ ਗੋਪਾਲਪੁਰ ਦਾ ਨੰਨੀ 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 ਬੱਲੇ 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 ਸਵਾਦ ਆਇਆ ਮੇਰੇ ਵੀਰੋ ਉਧਰੋਂ ਨੰਨੀ ਨੇ ਹੱਥ ਲਾਤਾ ਤੇ ਉਧਰ ਹੂਟਰ ਵੱਜ ਗਿਆ ਉਧਰ ਸੁੱਖਾ ਵੀ ਪੁੱਜਿਆ ਹੋਇਆ ਘੁੱਗ ਛੋੜ ਵਾਲਾ ਮੇਰੇ ਵੀਰੋ ਇਧਰ ਸੁੱਖੇ ਦਾ ਹੈ ਬਹੁਤ ਬਹੁਤ ਧੰਨਵਾਦ ਹੈ ਮਿੰਟੂ ਸਰਪੰਚ ਵੀ ਪੁੱਜਾ ਹੋਇਆ ਬਾਰੇ ਵਾਲੀਆਂ ਟੋਨਾ ਤੇ ਔਗੜਾ ਵਾਲੇ ਕਮਿਕਰ ਨੂੰ ਕਹਿੰਦੇ ਮਾਣ ਹੈ ਨੰਨੀ ਤੇ ਉਹ ਬਾਹੇ ਤਿੜਬੇ ਵਾਲਿਓ ਸਵਾਦ ਆਇਆ ਮੇਰੇ ਵੀਰੋ ਉਹ ਜਿਹੜੇ ਖੁਸ਼ੀ ਨੂੰ ਪਿਆਰ ਕਰਦੇ ਇੱਕ ਲਲਕਾਰਾ ਮਾਰ ਦਿਓ ਨਜ਼ਾਰਾ ਹੀ ਵਧਿਆ ਪਿਆ ਲੈ ਵੀ ਪਾਣੀ ਨੀ ਚਾਹੀਦਾ ਹੁਣ ਤਾਂ ਗੱਲ ਕਾਣੇ ਲੱਗੀ ਪਈ ਹੈ ਬਾਨਾ ਧਾਲੀਵਾਲ ਵੇਟ ਕਬੱਡੀ ਦਾ ਤੋਹਫਾ ਮੇਰੇ ਵੀਰੋ ਬਲਵਾਨ ਸਿੰਘ ਬਾਨਾ ਧਾਲੀਵਾਲ ਦਾ ਮੱਖਣ ਧਾਲੀਵਾਲ ਦਾ ਕਹਿੰਦੇ ਵੱਡਾ ਨਾਮ ਆ ਸਿਆਸਤ ਦੇ ਵਿੱਚ ਤੇ ਕਬੱਡੀ ਜਗ ਦੇ ਵਿੱਚ ਉਸੇ ਪਿੰਡ ਦੇ ਕਹਿੰਦੇ ਦੇਬੇ ਦੀਆਂ ਯਾਦਾਂ ਨੇ ਲਓ ਬਾਨਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਕਬੱਡੀ ਬਾਨਾ ਧਾਲੀਵਾਲ ਦਾ ਤਾਜਾ ਕਾਲੇ ਸਿੰਘਾਂ ਦਾ ਦੁੱਲਾ ਕਹਿੰਦੇ ਬੱਗਿਆਂ ਦਾ ਤੇ ਮਨੀ ਸੰਧੂ ਦਾ ਕਹਿੰਦੇ ਇਹ ਕਹਿੰਦੇ ਦੁਨੀਆ ਦੇ ਵੱਖਰੀ ਵੱਖਰੀ ਟੌਰ ਵਾਲੇ ਖਿਡਾਰੀ ਹੈ ਮੇਰੇ ਵੀਰੋ ਇਧਰ ਸ਼ੇਰੇ ਨੇ ਕਬੱਡੀ ਪਾਈ ਆ ਆਹ ਖਿਡਾਰੀ ਦੀ ਵੀ ਕਹਿੰਦੇ ਵੱਖਰੀ ਟੌਰ ਬਣੀ ਹੋਈ ਹੈ ਉਧਰ ਮਾਣਕ ਧਾਲੀਵਾਲ ਵੇਟ ਵਾਲਾ ਇੱਕ ਜਲਾਲ ਵਾਲਾ ਕਿ ਤੇਰੇ ਟਿੱਲੇ ਤੋਂ ਸੂਰਤ ਦੀਂਦੀ ਹੈ ਹੀਰ ਦੀ ਆਓ ਦੇਖ ਗੋਰਖਾ ਉੱਡਦੀ ਹੈ ਫੁਲਕਾਰੀ ਮਾਂ ਆਉਂਦੀ ਹੈ ਮਾਂ ਉਹ ਦੁਨੀਆ ਵਾਲਿਓ ਮਾਣਕ ਨੇ ਕੋਸ਼ਿਸ਼ ਕੀਤੀ ਤੇ ਅੱਜ ਕਹਿੰਦੇ ਵਰਸ਼ੀ ਹੈ ਮਾਣਕ ਕੁਲ ਦੀ ਮਾਣਕ ਦੀ ਵੀ ਮੇਰੇ ਵੀਰਿਓ ਅੱਜ ਦੇ ਦਿਨ ਸਾਥੋਂ ਸਦਾ ਲਈ ਵਿਛੜਿਆ ਜਿਹਨੇ ਗਾਇਆ ਕਿ ਲੈ ਕੇ ਧਰ ਤੋਂ ਥਾਪੜਾ ਦਿੱਤਾ ਚਰਨੀ ਸੀ ਸੁਨਵਾ ਬੰਦਾ ਸਿੰਘ ਬਹਾਦਰ ਬਣ ਗਿਆ ਲਿਆ ਮਾਧੋ ਨਾ ਬਦਲਾ ਲਿਆ ਮਾਧੋ ਨਾ ਬਟਾ ਲਾਓ ਮੇਰੇ ਵੀਰੋ ਕਲਗੀ ਧਰ ਦੀ ਵੀ ਗੱਲ ਹੈ ਔਰ ਅੱਜ ਦਾ ਮੇਲਾ ਹੈ ਉਹਦੀ ਕਿਰਪਾ ਦੇ ਨਾਲ ਹੀ ਹੋ ਰਿਹਾ ਸੱਤਾਵਾਂ ਪੁਰਸ਼ਾਂ ਦੀ ਕਲਗੀਆਂ ਵਾਲੇ ਨੇ ਉਹਨਾਂ ਦੇ ਹੁਕਮ ਹੋਏ ਹੈ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਰ ਕਿਰਪਾ ਤੇ ਉਧਰ ਨੌਜਵਾਨ ਦੌਧਰ ਪਿੰਡ ਹੈ ਅਮਰਜੀਤ ਸਿੰਘ ਸਿੱਧੂ ਦਾ ਗੁਰਪ੍ਰੀਤ ਰਾਣੇ ਨੇ ਕਹਿੰਦੇ 1 ਕਰੋੜ ਰੁਪਈਆ ਕਬੱਡੀ ਤੇ ਲਾਇਆ ਮੇਰੇ ਵੀਰੋ ਇਧਰ ਨੌਜਵਾਨ ਗੁੱਗੂ ਦੌਧਰ ਵਾਲਾ ਜਿੱਥੋਂ ਦਾ ਵਰਿੰਦਰ ਫੋੜ ਪੀਤੇ ਵਰਗੇ ਅਨੇਕਾਂ ਖਿਡਾਰੀ ਜਿਸ ਨਗਰ ਦੇ ਮੇਰੇ ਵੀਰੋ ਮਸ਼ਹੂਰ ਹੋਏ ਹੈ ਗੋਪਾਲਪੁਰੀਆ ਨੰਨੀ ਕਹਿੰਦੇ ਸਰੀ ਦਾ ਗੁਰਦੁਆਰੇ ਦਾ ਮੇਲਾ ਸਭ ਤੋਂ ਵੱਧ ਇਕੱਠ ਜਿਹੜਾ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਰੀ ਦੇ ਗੁਰੂ ਘਰ ਦੇ ਮੇਲੇ ਤੇ ਹੁੰਦਾ ਹੈ ਉਸ ਕੱਪ ਦਾ ਕਹਿੰਦੇ ਨੰਨੀ ਬੈਸਟ ਰੇਡਰ ਹੈ ਤੇ ਖੁਸ਼ੀ ਦੋਗਿਆਂ ਵਾਲਾ ਕਹਿੰਦੇ ਬੈਸਟ ਜਾਫੀ ਰਿਹਾ ਲਓ ਇਹ ਹੈ ਸੁੱਖੇ ਦਾ ਕਹਿੰਦੇ ਚੰਡਿਆ ਹੋਇਆ ਖਿਡਾਰੀ ਜਦੋਂ ਵੀ ਮੈਚ ਖੇਡਣਾ ਹੈ ਤੇ ਫਿਰ ਕਾਲ ਕਰਦੀ ਹੈ ਵੀ ਉਸਤਾਦ ਨੂੰ ਦੱਸ ਦਈਏ ਅੱਜ ਮੈਚ ਏਦਾਂ ਦਾ ਰਿਹਾ ਮੈਂ ਵੀ ਸੁੱਖਿਆ ਇਹ ਖਿਡਾਰੀ ਨੇ 13 ਨਾਂ ਜਿਹੜਾ ਹੈ ਪੂਰੀ ਦੁਨੀਆ ਦਾ ਮਸ਼ਹੂਰ ਕਰ ਦਿੱਤਾ ਹੈ ਮੇਰੇ ਵੀਰੇ ਸੁੱਖੇ ਨੇ ਵੀ ਕਹਿੰਦੇ ਨੰਨੀ ਨੂੰ ਪੁੱਤਾਂ ਵਾਂਗੂ ਪਾਲਿਆ ਮੇਰੇ ਵੀਰੇ ਲਓ ਇੱਕ ਪਾਸੇ ਧੁੱਗਾ ਵਾਲਾ ਤੇ ਦੂਜੇ ਪਾਸੇ ਸ਼ੇਰਾ ਰਾਹੂ ਵਾਲੀ ਆ ਉਹ ਪੁਆਇੰਟ ਧਾਵੀ ਦਾ ਮੇਰੇ ਵੀਰੇ ਵਾਹ ਹੋਏ ਨੌਜਵਾਨ ਉਹ ਜਿਹਦਾ ਮੈਚ ਵਧੀਆ ਲੱਗ ਰਿਹਾ ਲਲਕਾਰਾ ਮਾਰ ਕੇ ਦੱਸੋ ਸਵਾਦ ਆਇਆ ਪਿਆ ਕਬੱਡੀ 365.com ਵੀ ਪੂਰੀ ਕਹਿੰਦੇ ਜੀ ਹੈ
उधर मेरे वीर कई वीर केबल से भी दिखा रहे हैं, तो भी कहते पूरा बिजी शेड्यूल है सारे का, इतने भी सारा स्टेडियम पूरा बिजी है। आओ वेखना खेड मैदान मेरे वीर, यह बलवान सिंह बाना धालीवाल वेट का बाना कहते बद बद के कबड्डिया पाँगा जिम्मे जंड वाले बाजी की हिक के उत्ते शेर दहाड़ता है, तो उस तरह आ नौजवान की भी हिक से कहते शेर दहाड़ता है। ये कहते हैं टवाणी उन्होंने टीम दिल्ली खेडा, हरी पंगू उन्होंने, सुखी संघेड़े उन्होंने, ला उधर खुशी है दौधर वाले की पाई हुई कबड्डी गुगू की, कहते नौजवान मानक धालीवाल वेट वाला बज गई कैंची बल्ले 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 बल्ले। एक बेनती है जी, जेडे खिलाड़ी नहीं खेडते ना इधर के दर्शकों कुछ नहीं देता, प्लीज बैठ जाओ मेरे वीरो, तुसी सत्कार योग हो, तुसी दूर तो आए हो। आ मेला बाबा हीरा दास जी की अपार कृपा दे नाल मेरे वीरो उन्होंने याद हो रहा है कि साधु संत फकीर खुदा दे असली मर्द सियाने जेड़े मुंह चो वाक निकल गए वह वर्थे नहीं जाने। लो नन्नी ने कबड्डी पाई है मनजिंदर सिंह निका, आओ वेखो गोपालपुरी है नन्नी, यह कहते काले बकरे ने एरिए बहुत दुनिया का बड़ा मलका हो मेरे वीरो जी की चर्चा है एन दुनिया दे विच हुई है। आ खिलाड़ी शेरा राऊ वाली है, बड़ा पढ़िया लिखा मेरे वीरो, एक पासे गीतू नौजवान करता हुआ कोशिश ते पॉइंट जिहड़ा है नौजवान शेरा राऊ वाली है मेरे वीरो अपनी टीम के लिए जोड़ता हुआ है, पॉइंट धावी के हिस्से जा जुड़ा है। अगले मैचों दी टीम दिड़बा ते बेनड़ा वकीलों वाला ते तलवंडी भाई ये टीम त्यार, बलवान सिंह बाना धालीवाल का मेरे वीरो। मक्खण अली जी कहने भी गैरी संधु वांग चढ़ाई है बाने धालीवाल की, लो वेखदा खेड मैदान में नौजवान बाना धालीवाल का शरीर सोहना, छोटी उम्र का नौजवान इस वे पाँगा कबड्डी ते अमना टौकिया वाला बड़ा तजर्बेकार, एक जोर नाल जफा ला पाए क्या मारिया भी धनबाद है, तुम कबड्डी वेखण आए हो, लो स्वाद कोई ताड़िया के नाल कोई ललकारिया के नाल, लो वेखना खेड मैदान नौजवान एक पासे दूजे पासे तुका वाला होगी पॉइंट शेरे राऊ वाली दा, पॉइंट कौकिया दा अर्जुन कौकिया दा, पॉइंट रेडर दा जेता भाई। मेला अत होया ते मैं एक गल कहूंगा, बाबा हीरा दास दी जगह उत्ते बड़ा कट हो गया ते तुसी कहना मेला माले वाला पूरा अत हो गया, बाबा हीरा दास दी जगह ते पूरा कट हो गया ते मेला माले वाला मित्रों मेला माले वाला पूरा कहते अत हो गया। लाओ अत होने वाली गल मेरे वीरो, ये पंजाबी दी गल है, अत शब्द होर कितने भी ढुकदा है पर आप नजारे लिए वरतते हैं मेरे वीरो। इधर नौजवान ने कबड्डी पा दी है चार जाफियों में, आओ वेखो अमना कौकिया वाला तेर पॉइंट नन्नी ने अपनी टीम के लिए जोड़ दिता है। गुगू दौधर वाला ते जलाल वाला अगली गल करेगा, माइक बंद हो गया है, प्लीज बाबा जी माइक चला दो। इधर दौधर पिंड का गुगू इसलिए कबड्डी पा रहा है, खुशी दिड़बे बाया बबल नूं कहिंदे माण है, नंगल दे लब्बी धालीवाल नूं कहिंदे माण है, इस नौजवान ते खेड़दा ऐप स्पोर्ट की खेड क्लब वालों कोबियां दे गुरजीत मंगट उन्हां दी टीम वालों, पॉइंट नौजवान गुगू दौधर वाले ने अपनी टीम के लिए जोड़ दिता है। एन सिरे का मैच है मेरे वीर, सिरे की वादी है, टॉप की कबड्डी इसलिए हो रही है, हाले का मेला है, एन दिल दिया धड़कन जिहड़ियां जिहड़े अड्डो अड्डी टीमों के नाल दवाने हैं उन्हां दियां वधिया पईआं मेरे वीर, भी साडी टीम जित जाए। आओ वेखो अमना कौकिया वाला ये वेखना भी नौजवान गोपालपुरी है नन्नी, पॉइंट अपनी टीम के उससे जोड़ता होया है, पॉइंट नन्नी ने अपनी टीम के लिए जोड़ दिता है। हरमन चाल हो टीम के लिए गुरदेव थिंद उन्होंने टीम वालों खेडिया मेरे वीर, अंटारीओ के खेल मैदानों के जा सो जी कहने अंटारीओ कबड्डी फैडरेशन के प्रधान बने हैं, बड़ी माण वाली गल है मेरे वीर, उन्होंने बड़ी जिम्मेवारी सामभी गई है। तो इधर शेरा यह शेरा नौजवान राऊ वाली है अपनी टीम के लिए पॉइंट का वाधा करता होया, बलवान सिंह बाना अगली कबड्डी पाउण दे लई खेड मैदान दे विच वाधा होया। ये खिलाड़ी कहिंदे इंग्लैंड कनेडा अमेरिका के खेड मैदान तक कहिंदे धुम है इस नौजवान की, लाओ बाने ने कबड्डी पाई है, मक्खण सिंह का चंडा होया खिलाड़ी
दुनिया के बखरा ना बनया इस खिडारी का एन दुनिया के शार्प ब्रेन धावियों के नाम है बानी ने कबड्डी बलवान सिंह बाना धालीवाल का मेरे वीर इस वे खेड मैदान कबड्डी पा रहा है दूजे पासे अमना जे कहिंदे खुशी शेरे राउ वाली जफा लाऊ ते लाडी पंधेर सोसण वालों 1100 रुपया एक जफे का दिता जाना है लाडी पंधेर वालों कहिंदे 1100 दे मान कीते जाणगे जे नौजन मेरे वीर खुशी कहिंदे शेरे नूं जफा लाऊगा ऐ विस्फोट दी हरजीत तलवार क्लब आओ खेड मैदान विच देखिए शेरा राउ वालिया ते दूजे पासे पॉइंट जाफी दा पॉइंट कहते धालीवाल बेट की टीम दे गीतू मेरे नौजन गीतू ने अपनी टीम के लिए जोड़िया है जगू ने मेरे वीरों अपनी टीम के लिए पॉइंट का वादा किया जगू जगू अपनी टीम के लिए पॉइंट इधर रश है जी लख्या रश है मेरे वीर है बिठा दे ताकि पिछे जी संगत है तंग ना हो प्रबंधकों वालों बेनती है भी जिहड़ियां टीमों के मैच हो गया प्लीज आप अपनी गड्डिया को पहुंच जा बड़ी मेहरबानी होगी लाल नन्नी गोपालपुरिया पिता का नाम बशर सिंह है अपना नाम कहते तरेंद्र सिंह नन्नी सलीम कौकिया वाला मेरे भी सलीम कौकिया वाला जिस नौजवान ने जफा माले दे मेले की पूरी गल बन गई तो ललकारा मार दो वाह इधर जफा उधर जफा जफे ते जफा यह है जफे ते जफा मेरे वीरो स्वाद ही खेड़ है कि रेडा भावे लख पैंदियां पर गल जफ्यां ते मुकड़ी है रेडा भावे लख पैंदियां बल्ले बल्ले वाह सिरे का मैच खेडा जा रहा है वो जेदा मैच बाकी सिरे का ललकारा फिर मार दो लाओ तकड़ा मैच दोनों टीमों के दरम्यान का मैच है मेरे वीर उधर सुखे का भी जोर लग्या एन कहते पूरा जोर लग्या पै जिथे कबड्डी के इन टीमों के समर्थकों का उत्थे कहते खिडारियों का भी पूरा जोर है तो बाहर बैठे प्रमोटर भी तो दर्शक भी जेडे लाइव देख रहे हैं वह भी कहते स्वाद लै रहे इन्होंने मैचों का आओ वेखो बाना बाना पहला कनेडा तकड़ा खेडे तो फिर कहते अमरीका के खेड मैदान बड़ा तकड़ा खेड है नौजवान बलवान सिंह बाना धालीवाल बेड़दा शेरा राउ वालिया 1100 दिता जाना लाडी पंधेर सोसण वाले वालों लै भी वीरा बैठ जो जिहड़े नहीं खेड रहे ताकि पिछे सारे नूं दिस सके भी खुशी दा ते शेरे दा मुकाबला खुशी दा ते मैच समाप्त मेरे वीर भाई पॉइंट एक मिनट जी जेदा भाई बाकी मैच सिरे का होया ललकारा एक बड़ो सोरा लो भी दर्शक वीरो स्कोर सुनो एक बारी धालीवाल बेड़ दे पॉइंट ने 14 ते कौकियां दे पॉइंट ने 15.5 अज बड़े उल्ट फेर हो गए ले भी भाई एक ताड़ी धालीवाल बेर की टीम दे ली खुशी ते नन्नी दे ली मार दो टीम बड़ी दूर तो चल के मेरे वीर पुजी है इन्हां खिडारियों का आपां धन्नवाद भी करना ते मान सम्मान भी खुशी का नन्नी का बाने का प्रबंधकी कमेटी वालों इन्हां खिडारियों का किया जाएगा दिड़बा ते मेरा ख्याल वेनड़े का मैच उड़ा है दिड़बा ते बेनड़ा वकीलों वाला ते तलवंडी भाई दिड़बा ते बेनड़ा ਮਰੀਕ ਖੋਸਾ ਕੋਟਲਾ ਤੇ ਦਲਵਾਗ ਸਾਡੇ ਵੀਰ ਅਗਲੇ ਮੈਚਾਂ ਦੇ ਲਈ ਖੇਡ ਮੈਦਾਨ ਦੇ ਵੱਲ ਆਉਣਗੇ ਧਾਲੀਵਾਲ ਬੇੜ ਦੀ ਟੀਮ ਦਾ ਮੈਂ ਪਹਿਲਾਂ ਹੀ ਧੰਨਵਾਦ ਕਰ ਦਿੱਤਾ ਹੈ ਸਾਰੀਆਂ ਟੀਮਾਂ ਦਾ ਹੀ ਬਾਈ ਧੰਨਵਾਦ ਹੈ ਮੈਚ ਬਾਈ ਸਾਰੇ ਹੀ ਤਕੜੇ ਆ ਬਹੁਤ ਬਹੁਤ ਧੰਨਵਾਦ ਅਮਰੀਕ ਤੇ ਦਲਵਾਗ ਬਰਾੜ दिलवाग मूंगफली बाद च खाओ लखा कहना भी एक महीना पहला खुशी ने वादा किया मैं आऊंगा माले दे विच खेडण दे लई फोन ते सिर्फ ते वो वादा पगाया खुशी का भी धन्यवाद है ते सारियां टीमां दा लखा आपां धन्यवाद करना है जेड़े अपने आए है सारे अपने मेहमान है इसे तरह आपां इन्हां नूं सत्कार देना माण देना बाबा जी आओ दिलवाग गजण वाली रिंपी बराड़ का ना चलिया
ਉਹ ਕਹਿੰਦੇ ਮਾੜੇ ਮੈਚ ਨੂੰ ਵੀ ਐਨ ਤਕੜਾ ਕਰ ਦਿੰਦਾ ਸੀ ਵੀ ਇਦਾਂ ਲੱਗਦਾ ਵੀ ਕਿ ਹਿੰਦੁਸਤਾਨ ਪਾਕਿਸਤਾਨ ਦਾ ਕਬੱਡੀ ਮੈਚ ਚੱਲਦਾ ਹੋਵੇ। ਰਿੰਪੀ ਬਰਾੜ ਦੇ ਚਚੇਰਾ ਭਰਾ ਹੈ ਨੌਜਵਾਨ, ਤੇ ਦੂਜੇ ਪਾਸੇ ਅਮਰੀਕ ਖੋਸਿਆਂ ਵਾਲਾ ਹੈ, ਉਹ ਵੀ ਨੌਜਵਾਨ ਦਾ ਨਾਂ ਚੱਲਦਾ ਮਾਝੇ ਦੀਆਂ ਖੇਡ ਮੈਦਾਨਾਂ ਅੰਦਰ ਤੇ ਮਾਲਵੇ ਦੇ ਟੂਰਨਾਮੈਂਟਾਂ ਦੇ ਸੋਹਣੇ ਬੋਲ ਬੋਲਦਾ ਹੈ। ਉੱਥੇ ਸਾਡਾ ਮਨਦੀਪ ਮਹਿੜੂ ਵਾਲਾ ਉਹ ਵੀ ਚੇਚੇ ਤੌਰ ਤੇ ਪੁੱਜਾ ਹੋਇਆ ਹੈ, ਆ ਵੀ ਦਿਲਵਾਗ ਗੱਜਣ ਵਾਲੀ ਹੈ। ਖੁਸ਼ੀ ਦੁੱਗਾ ਵਾਲੇ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ ਮਹਾਨ ਕਬੱਡੀ ਖਿਡਾਰੀ ਦਾ, ਸੰਤ ਬਾਬਾ ਹੀਰਾ ਦਾ। ਸੰਤ ਬਾਬਾ ਹੀਰਾ ਦਾ ਜੀ ਟੂਰਨਾਮੈਂਟ ਕਮੇਟੀ ਸਮੂਹ ਸੇਵਾਦਾਰ ਗ੍ਰਾਮ ਪੰਚਾਇਤ ਐਨਆਰਆਈਜ਼ ਸਮੁੱਚਾ ਨਗਰ ਮਾਣ ਮਹਿਸੂਸ ਕਰ ਰਿਹਾ ਮਾਲਾ ਕਲਾ ਨਗਰ ਵੀ। ਅੱਜ ਦੁਨੀਆ ਦੇ ਮਹਾਨ ਖਿਡਾਰੀ ਜਿਹੜੇ ਇਸ ਖੇਡ ਮੈਦਾਨ ਦੇ ਵਿੱਚ ਖੇਡਣ ਦੇ ਲਈ ਆਏ ਹੈ, ਸਾਰੇ ਖਿਡਾਰੀਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਆਓ ਦਿਲਬਾ ਦੀ ਟੀਮ ਵੱਲੋਂ ਕਹਿੰਦੇ ਅਰਸ਼ ਕਾਲੇ ਬੋਲੇ ਵਾਲਾ ਪਾ ਰਿਹਾ ਕਬੱਡੀ ਤੇ ਦਿਲਬਾਗ ਗੱਜਣ ਵਾਲੀ ਆ। ਇਧਰਲੇ ਪਾਸੇ ਵੇਖੋ ਅਰਸ਼ੀ ਦੀ ਪਈ ਹੋਈ ਕਬੱਡੀ ਤੇ ਪੁਆਇੰਟ ਜਿਹੜਾ ਅਰਸ਼ੀ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ, ਇੱਧਰ ਥੋੜੀ ਸੱਟ ਲੱਗੀ ਹੈ। ਸੱਚੇ ਪਾਤਸ਼ਾਹ ਮਿਹਰ ਕਰੇ ਕਿਸੇ ਵੀ ਖਿਡਾਰੀ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੱਟ ਫੇਟ ਨਾ ਲੱਗੇ। ਦਿੜਬਾ ਵਰਸੀ ਬੇਨੜੇ ਦੀ ਇਹ ਟੀਮਾਂ ਦੇ ਦਰਮਿਆਨ ਮੁਕਾਬਲਾ ਜਿਹੜਾ ਖੇਡ ਮੈਦਾਨ ਦੇ ਵਿਚਕਾਰ ਖੇਡਿਆ ਜਾ ਰਿਹਾ ਹੈ। ਇਸ ਤੋਂ ਜਿਹੜੇ ਅਗਲੇ ਮੈਚ ਹੈ ਅਮਰੀਕ ਥੋੜਾ ਅਗਲੇ ਜਿਹੜੇ ਮੈਚ ਹੈ ਕਿਰਪਾ ਕਰਕੇ ਅਮਰੀਕ ਜੀ ਅਗਲੇ ਮੈਚ ਕਿਰਪਾ ਕਰਕੇ ਤਲਵੰਡੀ ਭਾਈ ਤੇ ਵਕੀਲਾਂ ਵਾਲਾ ਦੋਨੇ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਆ ਕਹਿੰਦੇ ਨਵੋ ਦੇ ਕਬੱਡੀ ਕੱਪ ਦਾ ਬੁਲਟ ਤੂਆ ਜੱਗੀ ਢਿੱਲੋ ਨੌਜਵਾਨ ਬੇਰੜੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਉਧਰ ਦੇਖੋ ਚਾਰ ਜਾਫੀ ਗਿੜਬੇ ਦੀ ਟੀਮ ਦੇ ਧਿਆਨੇ ਵਰਗੇ ਸੱਤੀ ਵਰਗੇ ਰਣੀਆ ਪੁੱਜ ਨਹੀਂ ਸਕਿਆ, ਦਰਸ਼ਨ ਵਰਗੇ ਸਟਾਰ ਪੁੱਜੇ ਆ। ਲਓ ਜੱਗੀ ਢਿੱਲੋ ਦੀ ਭਾਈ ਕਬੱਡੀ ਤੇ ਚਾਰ ਜਾਫੀ ਮੇਰੇ ਮਿੱਤਰੋ, ਕੌਣ ਜੱਪਾ ਲਾ ਕੇ ਬੱਲੇ ਬੱਲੇ ਕਰਵਾਵੇਗਾ ਆਪਣੀ ਟੀਮ ਦੇ ਲਈ। ਲਓ ਨੌਜਵਾਨ ਦੀ ਭਾਈ ਹੋਈ ਕਬੱਡੀ, ਦੋ ਨੰਬਰ ਤੇ ਕਹਿੰਦੇ ਧਿਆਨ ਸਿੰਘ, ਉਧਰ ਧਿਆਨਾ ਗਿੜਬੇ ਵਾਲਾ ਰਾਏਕੋਟ ਦੇ ਕੱਪ ਦਾ ਕਹਿੰਦੇ ਬੁਲਟ ਦਾ ਜੇਤੂ ਹੈ ਨੌਜਵਾਨ ਜਿਹਨੇ ਹੁਣ ਟਰਾਈ ਕੀਤੀ ਹੈ। ਉਧਰ ਦੇਖੋ ਸਾਹਮਣੇ ਧਿਆਨ ਸਿੰਘ ਗਿੜਬੇ ਵਾਲਾ ਬਹੁਤ ਤਕੜੇ ਪੁਆਇੰਟ ਦਾ ਵਾਧਾ ਕਰਦਾ ਆਪਣੀ ਟੀਮ ਲਈ। ਆਏ ਕਹਿੰਦੇ ਮਾਲਵਾ ਐਕਸਪ੍ਰੈਸ ਸਰਦਾਰ ਦਿਲਬਾਗ ਸਿੰਘ ਨੂੰ ਮਾਣ ਹੈ ਵੀ ਦੋ ਪੁੱਤ ਕੌਡੀ ਖੇਡ ਰਿਹਾ ਹੈ, ਇੱਕ ਸੇਵਕ ਜਿਹਨੂੰ ਦੁਨੀਆ ਵੱਡ ਖਾਣਾ ਕਹਿੰਦੀ ਹੈ ਤੇ ਇਹਨੂੰ ਮਾਣ ਹੈ, ਤਿੰਨ ਵਾਰ ਕਹਿੰਦੇ ਇੰਡੀਆ ਦੀ ਟੀਮ ਦੀ ਕਪਤਾਨੀ ਕੀਤੀ ਹੈ। ਲਓ ਸਰਾਣਾ ਵਾਲੇ ਵੀ ਪਾਈ ਕਬੱਡੀ, ਉਧਰ ਬੇੜੇ ਵਾਲਾ ਕਲਾ ਵਾਈਟ ਰੇਡਰ ਦਾ, ਇੱਧਰ ਸਰਾਣਾ ਵਾਲਾ ਸੁਖਬੀਰ ਬਹੁਤ ਤਕੜੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਲੈ ਵੀ ਦਰਬਾਗ ਮਨਦੀਪ ਦੀ ਕਬੱਡੀ ਦੇ ਸ਼ਿਫਤਕਾਰ ਮੁੰਡੇ ਦੀ ਖੇਡ ਮੈਦਾਨ ਦੇ ਇਧਰਲੇ ਪਾਸੇ ਵੇਖੋ ਪਾਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ। ਅੱਜ ਬਾਬਾ ਹੀਰਾ ਦਾਸ ਜੀ ਦੀ ਯਾਦ ਦੇ ਵਿੱਚ ਵੱਡਾ ਕਬੱਡੀ ਦਾ ਇਕੱਠ ਜੁੜਿਆ ਹੋਇਆ ਹੈ। ਉਧਰਲੇ ਪਾਸੇ ਦਿੜਬੇ ਵਾਲਾ ਦਰਸ਼ਨ, ਹੁਣ ਵੇਖੋ ਦਰਸ਼ਨ ਦਿੜਬੇ ਦੀ ਧਰਤੀ ਦਾ ਕਰਨ ਘਮਾਣ ਹੋਣਾ ਦਾ ਪਿੰਡ ਹੈ, ਜਰਨੈਲ ਘਮਾਣ ਹੋਣਾ ਦੀ ਗੱਲ ਚੱਲੀ ਹੈ। ਇਧਰਲੇ ਪਾਸੇ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਹਰਸ਼ੀ ਕਾਲੇ ਬੂਲੇ ਵਾਲਾ ਇਸ ਸਮੇਂ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਤੇ ਉਧਰਲੇ ਪਾਸੇ ਧੂਰੀ ਦੇ ਲਾਗੇ ਕਰਕੇ ਵੇਧਣਾ ਪੈਂਦਾ ਹੈ, ਲੱਭੀ ਵਰਗਿਆਂ ਦਾ ਨਾਮ ਚੱਲਦਾ ਹੈ। ਇਧਰਲੇ ਪਾਸੇ ਹੁਣ ਪਈ ਹੋਈ ਕਬੱਡੀ ਤੇ ਉੱਪਰ ਅੰਮ੍ਰਿਤ ਫਤਿਹਗੜ੍ਹ ਛੰਨਾ ਵਾਲਾ, ਉਧਰ ਬੱਸੀਆਂ ਵਾਲਾ ਵੀ ਪੁੱਜਿਆ ਹੋਇਆ ਹੈ। ਇਧਰਲੇ ਪਾਸੇ ਵੇਖੋ ਅੰਮ੍ਰਿਤ ਦੀ ਟਰਾਈ ਹੈ ਤੇ ਪੁਆਇੰਟ